ਧੰਨਵਾਦ ਕਰਨਾ ਚਾਹਾਂਗਾ ਆਨਰੇਬਲ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਿਟੀ ਜੀ ਦਾ, ਜਿਨ੍ਹਾਂ ਦੇ ਇਨੀਸ਼ੀਏਟਿਵ ਦੇ ਨਾਲ HDFC ਦੇ ਬੈਨਰ ਦੇ ਅੰਡਰ ਇੱਕ ਉਹਨਾਂ ਦੀ ਜਿਹੜੀ ਕਾਰਪੋਰੇਟ ਸੋਸ਼ਲ ਰਿਸਪੌਂਸਿਬਿਲਿਟੀ ਦਾ ਇੱਕ ਇਨੀਸ਼ੀਏਟਿਵ ਹੁੰਦਾ ਹੈ, ਉਹਦੇ ਵਿੱਚ ਇਸ ਹਸਪੀਟਲ ਦੀ ਰੈਨੋਵੇਸ਼ਨ ਕੀਤੀ ਗਈ। ਇਹਦੀ ਜਿਹੜੀ ਜ਼ਿੰਮੇਵਾਰੀ ਉਹਨਾਂ ਨੇ ਸੱਚ ਆਰਗੇਨਾਈਜੇਸ਼ਨ ਨੂੰ ਦਿੱਤੀ ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਸਾਨੂੰ ਸਾਡੇ ਜਿੰਨੇ ਰੂਮਸ ਨੇ ਸਾਰਿਆਂ ਦੀ ਰੈਨੋਵੇਸ਼ਨ ਕੀਤੀ ਗਈ ਹੈ, ਫਾਲ ਸੀਲਿੰਗ ਦਿੱਤੀ ਗਈ ਹੈ, ACs ਪ੍ਰੋਵਾਈਡ ਕੀਤੇ ਗਏ ਨੇ, ਰਿਕੁਆਇਰਡ ਫਰਨੀਚਰ ਪ੍ਰੋਵਾਈਡ ਕੀਤਾ ਗਿਆ ਹੈ। ਉਸ ਤੋਂ ਇਲਾਵਾ डिजिटल एक्सरे, बायोकेमिकल एनालाइजर, हेमेटोलॉजिकल एनालाइजर्स एंड फिजियोथेरेपी का पूरा एक यूनिट एस्टैबलिश करने में साड़ी सहायता की गई है। मैं एक बार फिर कमिश्नर पुलिस अमृतसर सिटी जी, HDFC बैंक और SACH ऑर्गेनाइजेशन का धन्यवाद करना चाहता वा, जिन्हों के एक जॉइंट एफर्ट के नाल हॉस्पिटल की एक रूपरेखा बदली है।